वेलकम टू अनदर ब्लॉग ते सारों नूं प्यार भरी सत श्री अकाल। ते हुणी हुणी पिछला ब्लॉग कमेंट किया गा अद्धा घंटा होने वाला ते मशीन आउंदी मतलब दस के टाइम पहला भी है ना भी नवी लिया इस करके थोड़ी दिक्कत आ रही पता नहीं सिरा सुरा लग रहे नाल ते टाइम अपना 7 बजने वाले होणगे ते मगर खड़ियां 2 स्कूटियां ते ट्राली इधर अंदर करती ते मशीन खोली आंदे मतलब चला के देख लैंदे फिर कोई ना कोई दिक्कत आ जांदी है ना। अलड़े तेरे देना देना होना असी बेच कुड़े आ जा एक बारी सानू नेड़े तो देख कुड़े रूप कुड़े फुल्लां ते लगे ताले नी ओ हिक्का ताण के खड़ते ने कपरू पिंडा आले नी ओ चढ़दा ना वक्त कुड़े गेम पौण नू काले नी हिक्का ताण के खड़ते ने कपरू पिंडा आले नी ओ चढ़दा ना वक्त कुड़े गेम पौण नू काले नी। रात काफी हो रही है हुण तां फ्रंट कैमरा करन दा कोई लोड नहीं है ना हुण तो जरूरत है नहीं फ्रंट कैमरा कर दिस करके मगरले कैमरे वाली रात वाली व्यू दिखाऊं तुहानू ना ही कदे थके बलिए ना ही कदे थके ने बैंकां दीआं लिमटां वर के आड़ी पर पक्के रे बैंकां दीआं लिमटां वाले लाओ जी आपां आ गए फिर सवेरे है ना ते सारयां नूं गुड मॉर्निंग। तो कल वाली वीडियो हो बहुत लंबी हो गई है ना तो मैं एंड बहुत देर तो की इस करके बिच दी क्लिपां मैं कटती तो कल एंड वाली वीडियो है ना जी उत्थे शूट की एंड कर दें उ पिछों जाके अगे लाती तो थोड़ी जी मतलब पूरा पूरा क्लिपा हो गई कल खातर शूट की अज वाले ब्लॉग च पै जाएगी तो इदा तो ट्राली रात तकरीबन है ना काफ़ी ज़्यादा लेट गए ने तो शूट की मतलब एक तो लाइटा नहीं सी मूरलियाँ तो लाइटा मतलब तैयार है नहीं समान लाइट ही नहीं सी ट्रैक्टर के मूरलियाँ अज ला के लिया इस करके थोड़ा जहा नेरे हुए काम चलिया नहीं है ठीक है तो ट्राली फिलहाल इन्नी क भर गई सी तो कहना मतलब थोड़ा थोड़ा मतलब तला है ना थोड़ा जि पटा होगा उ तूड़ी की उन्नी की तो कहना पानी लगता हो गया मोटर नाल तो आर माता है ना उधर हम मक्की थान भी आराम नाल अज आ सारी हो जूगी तो लाइट जो आई ए काम हो जूगा असी ट्राली पा के लिया सीगा जिहड़ा तुसी अज वाले ब्लॉग दे विच देखोगे है ना तो पिछे तुसी देख रहे हो वो चीज़ तो ये ट्राली दी जिहड़ी हुक्का बेकार आ जावां यार चौवी लड्डू हुक्का ट्राली दे आ वाली एडी साढ़े रात होनी चट्टी है तू खिद्दी आया के गप्परू जे तू आख ना परिंदे कूड़े तार दी तू फिरती है यारी लाउनू
ਅਤੇ ਹਾਂਜੀ ਆਪਾਂ ਪਹੁੰਚ ਚੁੱਕੇ ਹਾਂ ਨਾ ਉੱਥੋਂ ਘਰੋਂ ਸਿੱਧਾ ਡਿਲੀਵਰੀ ਹੋਈ ਹਾਂ ਆਪਾਂ ਤਲਵੰਡੀ ਅਤੇ ਜਮਾਂ ਮੂਸੇ ਦੇ ਨਾਲੋਂ ਮੂਸੇ ਤੋਂ ਹੈ ਨਾ ਤਕਰੀਬਨ 5 ਕਿਲੋਮੀਟਰ ਦੂਰ ਹੈਗੀ ਤਲਵੰਡੀ ਅਤੇ ਹੈ ਤਾਂ ਟਿੱਬਿਆਂ 'ਚ ਪਿੰਡ ਨੇ ਬਾਬਿਓ ਅਤੇ ਜਿਵੇਂ ਮੂਸੇ ਵਾਲਾ ਕਹਿਣਾ ਹੁੰਦਾ ਨਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ ਉਹੀ ਗੱਲਾਂ ਨੇ ਅਤੇ ਇੱਧਰ ਮਾਨਸਾ ਏਰੀਆ ਦੇ ਵਿੱਚ ਹੈ ਨਾ ਇਹ ਏਰੀਆ 'ਤੇ ਅਤੇ ਇਸ ਵਕਤ ਮੈਂ ਅਸੀਂ ਪਹੁੰਚੇ ਸੀਗੇ ਤਕਰੀਬਨ 1:30 ਵਜੇ ਪਹੁੰਚੇ ਸੀ ਹੈ ਨਾ ਅਤੇ ਹੁਣ ਟਾਈਮ ਹੋ ਰਿਹਾ ਆਪਣਾ 3:30 ਹੋ ਰਿਹਾ ਟਾਈਮ ਦੇ ਹੈ ਨਾ ਅਤੇ ਅੱਜ ਮੂਸੇ ਜਾਣ ਦਾ ਪਲੈਨ ਤਾਂ ਹੈ ਨਹੀਂ ਗਾ ਅਤੇ ਕੱਲ੍ਹ ਨੂੰ ਦੇਖਾਂਗੇ ਜੇ ਪਲੈਨ ਬਣਿਆ ਮੂਸੇ ਜਾਣ ਦਾ ਵੀਡੀਓ ਰਾਹ 'ਚ ਕੱਟੀ ਗਈ ਸੀ ਦਿੱਕਤਾਂ ਦੇ ਕਾਰਨ ਹੈ ਨਾ ਅਤੇ ਮੂਸੇ ਜਾਣ ਦਾ ਅੱਜ ਪਲੈਨ ਹੈ ਨਹੀਂ ਗਾ ਅਤੇ ਕੱਲ੍ਹ ਨੂੰ ਦੇਖਾਂਗੇ ਅਤੇ ਹੁਣ ਤੋਂ ਪਹਿਲਾਂ ਦੇਖ ਲਈਏ ਯਾਰ ਵਿਊ ਕਿੱਥੇ ਹੈ ਨਾ ਵਧੀਆ ਆਉਂਦਾ ਅਤੇ ਫਿਲਹਾਲ ਤਾਂ ਮੈਨੂੰ ਇੱਥੇ ਹੀ ਲੱਗਦਾ ਅਤੇ ਮਗਰ ਦੇਖੋ ਇਹੀ ਹੈ ਨਾ ਟਿੱਬੇ ਦੀਆਂ ਗੱਲਾਂ ਬਾਤਾਂ ਨੇ ਅਤੇ ਆਪਣੇ ਉੱਧਰ ਲੱਗ ਚੁੱਕੀਆਂ ਨੇ ਬੋਰ ਹੈ ਨਾ ਵੱਡੇ ਅਤੇ ਇੱਧਰ ਖੂਹਾਂ ਦਾ ਰਿਵਾਜ਼ ਹਜੇ ਗਿਆ ਨਹੀਂ ਹੈਗਾ ਖੂਹਾਂ ਦਾ ਰਿਵਾਜ਼ ਹੀ ਇੱਥੇ ਚਾਲੂ ਆ ਹਜੇ ਅਤੇ ਉੱਪਰ ਮਤਲਬ ਥਰਮਲ ਆ ਨਾ ਤੁਹਾਨੂੰ ਮੈਂ ਦਿਖਾਇਆ ਸੀ ਇੱਕ ਮਿੰਟ ਜਾਂਦੇ ਇੱਕ ਮੈਂ ਉਹ ਪਿੱਛੇ ਦੇਖ ਸਕਦੇ ਹੋ ਨਾ ਥਰਮਲ ਹੈਗਾ ਮੈਂ ਤੁਹਾਨੂੰ ਮਗਰਲਾ ਕੈਮਰਾ ਕਰਕੇ ਦਿਖਾਊਂਗਾ ਅਤੇ ਪਹਿਲਾਂ ਖੂਹ ਉੱਤੇ ਆਹ ਦੇਖੋ ਇੱਥੋਂ ਨੂੰ ਮੁੜੀ ਤੋਂ ਪੈਰ ਟੁੱਟ ਗਿਆ ਸੀ ਸਿੱਧਾ ਅੰਦਰ ਬੂਥਾ ਫੁੱਟਣਾ ਸੀ ਮੇਰਾ ਅਤੇ ਤਾਰਾਂ ਆ ਸੀਗੀਆਂ ਮੋਟੀਆਂ ਮੋਟੀਆਂ ਅਤੇ ਥਰਮਲ ਹੋ ਸੀਗਾ ਦੇਖ ਸਕਦੇ ਹੋ ਹੈ ਨਾ ਅਤੇ ਕੋਈ ਚੱਕਰ ਵਾਲੀ ਗੱਲ ਹੈ ਨਹੀਂ ਕਿ ਹੱਥ ਨੇ ਤੁਹਾਨੂੰ ਗੇੜਾ ਦਬਾ ਕੇ ਲਿਆਵਾਂਗੇ ਥਰਮਲ ਦੇ ਵਿੱਚ ਤੁਹਾਨੂੰ ਮੈਂ ਮਿਲਾਉਣਾ ਹੈ ਨਾ ਜਿਨ੍ਹਾਂ 'ਤੇ ਆਪਾਂ ਆਏ ਹੋਏ ਹਾਂਗੇ ਅਤੇ ਆਪਾਂ ਮਾਮੇ ਨੂੰ ਪੈਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੇ ਹਾਂਗੇ ਹੈ ਨਾ ਸਵੀਕਾਰ ਕਰੋ ਜੀ ਆਪਣੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਅਤੇ ਇਹ ਆਪਣੇ ਮਾਮਾ ਜੀ ਨੇ ਹੈ ਨਾ ਅਤੇ ਇਹਨਾਂ 'ਤੇ ਐਵੇਂ ਆਪਾਂ ਅਤੇ ਖੇਤ ਵੀ ਇਹਨਾਂ ਦੇ ਸੀਗਾ ਅਤੇ ਐਂਡ 'ਤੇ ਇਹਨਾਂ ਦਾ ਵੀ ਚੈਨਲ ਤੁਹਾਨੂੰ ਲਿੰਕ ਸ਼ੇਅਰ ਕਰਾਂਗੇ ਨਾ ਤੁਹਾਡੇ ਨਾਲ ਕਰਿਓ ਸਬਸਕ੍ਰਾਈਬ ਦੱਸਿਓ ਕਮੈਂਟ ਕਰਕੇ ਹੈ ਨਾ ਕਿੱਦਾਂ ਦੀ ਲੱਗੀ ਇਹਨਾਂ ਦੀ ਵੀਡੀਓ ਅਤੇ ਸਾਰਿਆਂ ਨੂੰ ਪਹਿਲਾਂ ਮੈਂ ਹਰੇਕ ਵੀਡੀਓ ਦੇ ਵਿੱਚ ਹੈ ਨਾ ਇਹ ਲਾਈਨ ਬੋਲਦਾ ਪੁੱਛਦੀ ਪੁੱਛਦਾ ਹੁੰਦਾ ਵੀ ਯਾਰ ਮੈਂ ਜਿੱਥੇ ਮਰਜ਼ੀ ਜਾਵਾਂ ਇਹ ਮਗਰ ਮਗਰ ਮੇਰੇ ਕਿਉਂ ਆਉਣਾ ਹੁੰਦਾ ਤੂੰ ਕਹਿੰਦਾ ਹੁੰਦਾ ਮੇਰੇ ਮਗਰ ਮਗਰ ਆ ਆਹ ਕੰਮ ਮੇਰੇ ਚੰਗਾ ਯਾਰ ਜਿੱਥੇ ਮਰਜ਼ੀ ਹੈ ਨਾ ਮੈਂ ਪਿੰਡ ਤੋਂ ਤਕਰੀਬਨ 65-70 ਕਿਲੋਮੀਟਰ ਦੂਰ ਆਇਆ ਉੱਥੇ ਵੀ ਨਾਲ ਨਾਲ ਬਹੁਤ ਸਾਰਾ ਲੋਕੇਸ਼ਨ ਮਿਲੀ ਆ ਹੈ ਨਾ ਇੱਥੇ ਅਤੇ ਲੈਣਾ ਦੇਵੀ ਦੀ ਚੜ੍ਹਾਈ ਸਟਾਰਟ ਕਰਤੀ ਆਪਾਂ ਨੇ ਤੁਹਾਨੂੰ ਦਿੰਦੇ ਹਾਂ ਤਾਂ ਹਾਲੇ ਜਾ ਕੇ ਟੂਰ ਹੈ ਨਾ ਕਿੱਦਾਂ ਦੀ ਲੋਕੇਸ਼ਨ ਹੈ ਇੱਥੇ ਅਤੇ ਮੈਂ ਤੁਹਾਨੂੰ ਦਿਖਾਇਆ ਸੀ ਨਾ ਖੇਤ ਕੋਲੋਂ ਇੱਕ ਥਰਮਲ ਆਇਆ ਜਮਾਂ ਕੋਲੇ ਬਹੁਤ ਵੱਡਾ ਕਮ ਸੇ ਕਮ 1000 ਕਿੱਲੇ 'ਚ ਹੋਊਗਾ ਅਤੇ ਉਹਦੀ ਆਹ ਪਟੜੀ ਹੈ ਰੇਲ ਦੀ ਹੈ ਨਾ ਦੇਖੋ ਕਾਫੀ ਉੱਚੀ ਆ ਆਹ ਪੁੱਲ 'ਤੇ ਫੋਟੋ ਸ਼ੂਟ ਕਰਨਾ ਆ ਇਹ ਸਪੈਸ਼ਲ ਪਟੜੀ ਹੈ ਦੇਖੋ ਅਤੇ ਇੱਧਰ ਆਪਣਾ ਆ ਗਿਆ ਥਰਮਲ ਹੈ ਨਾ ਕਾਫੀ ਦੂਰ ਤੱਕ ਐਡੀ ਦੂਰ ਹੈ ਨਾ ਤੇਲ ਫੂਕ ਕੇ 200 ਦਾ ਫੂਕ ਕੇ ਆਏ ਹੈ ਨਾ ਅਤੇ 70-75 ਕਿਲੋਮੀਟਰ ਕੋਈ ਤਾਂ ਫਾਇਦਾ ਹੋਵੇ ਅੱਜ ਤਾਂ ਅਤੇ ਦੇਖੋ ਕੀ ਜੀ ਗੱਲ ਹੈ ਨਾ ਇੱਥੋਂ ਵੀ ਰੇਲ ਗੱਡੀ ਯਾਰ ਇਹਨਾਂ ਉੱਤੋਂ ਦੀ ਨਾ ਉਹ ਥੱਲੋ ਗਏ ਕਮਾਲ ਦੀ ਗੱਲ ਹੈ ਨਾ ਡਰ ਲੱਗਦਾ ਇਹਨਾਂ ਨੂੰ ਦੇਖੋ ਬਾਬਿਓ ਹਾਂਜੀ ਅਤੇ ਚਲੋ ਫਿਰ ਮੁੰਡਿਆ ਅੱਜ ਦੀ ਵੀਡੀਓ ਦਿੱਤੀ ਕਰਦਾ ਐਂਡ 'ਤੇ ਆਹ ਵੀਡੀਓ ਚੰਗੀ ਲੱਗੀ ਹੋਈ ਤਾਂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਚਲੋ ਫਿਰ ਮਿਲਦੇ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ ਅਤੇ ਕੱਲ੍ਹ ਵਾਲਾ ਵਲੌਗ ਦੇਖਦੇ ਰਹੋ ਅਤੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਘੁੰਮਾਵਾਂਗੇ ਮੂਸੇਵਾਲ ਦੀ ਹਵੇਲੀ ਹੈ ਨਾ ਅਤੇ ਹੋ ਸਕਿਆ ਤਾਂ ਮਿਲਾਵਾਂਗੇ ਅਤੇ ਹੋ ਸਕਿਆ ਤਾਂ ਕੋਰ ਵਾਲੇ ਮਾਲ ਨਾਲ ਵੀ ਮਿਲਾਵਾਂਗੇ ਠੀਕ ਆ ਅਤੇ ਚਲੋ ਫਿਰ ਆਪਾਂ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ।